ਸਿੱਖ ਪ੍ਰਚਾਰਕ ਭਾਈ ਰਣਜੀਤ ਸਿੰਘ ਢੰਡਰੀਆ ਵਾਲਾ ਜਿਨ੍ਹਾਂ ਨੂੰ ਲੈ ਕੇ ਅਕਸਰ ਹੀ ਵਿਵਾਦ ਹੁੰਦੇ ਨੇ ਤੇ ਭਾਈ ਢੰਡਰੀਆ ਵਾਲੇ ਤੇ ਜਾਨਲੇਵਾ ਹਮਲੇ ਵੀ ਹੋ ਚੁੱਕੇ ਨੇ ਤੇ ਹੁਣ ਪੰਜਾਬ ਹਰਿਆਣਾ ਹਾਈ ਕੋਰਟ ਨੇ ਢੰਡਰੀਆ ਵਾਲੇ ਦੀ ਸੁਰੱਖਿਆ ਨੂੰ ਲੈ ਕੇ ਰਿਵਿਊ ਕਰਨ ਦੇ ਹੁਕਮ ਦਿੱਤੇ ਨੇ। ਦੱਸ ਦੇ ਕਿ ਢੰਡਰੀਆ ਵਾਲੇ ਨੇ ਹਾਈ ਕੋਰਟ 'ਚ ਪਟੀਸ਼ਨ ਦਾਇਰ ਕਰਕੇ ਵੱਧ ਸੁਰੱਖਿਆ ਦੀ ਮੰਗ ਕੀਤੀ ਸੀ, ਜਿਸ ਤੋਂ ਬਾਅਦ ਅਦਾਲਤ ਨੇ ਪੰਜਾਬ ਸਰਕਾਰ ਨੂੰ ਢੰਡਰੀਆ ਵਾਲਿਆਂ ਨੂੰ ਸੁਰੱਖਿਆ ਦੇਣ ਦੇ ਨਾਲ ਨਾਲ ਉਨ੍ਹਾਂ ਦੀ ਸੁਰੱਖਿਆ ਦਾ ਰਿਵਿਊ ਕਰਨ ਲਈ ਵੀ ਕਿਹਾ ਹੈ। ਕਾਬਲੇ ਗੌਰ ਹੈ ਕਿ ਲੁਧਿਆਣਾ ਨੇੜੇ ਢੰਡਰੀਆ ਵਾਲੇ ਦੇ ਕਾਫਲੇ ਤੇ ਹਮਲਾ ਹੋਇਆ ਸੀ, ਜਿਸ 'ਚ ਇੱਕ ਪ੍ਰਚਾਰਕ ਦੀ ਮੌਤ ਵੀ ਹੋ ਗਈ ਸੀ। ਉਸ ਅਟੈਕ ਦੇ ਵਿੱਚ ਅਟੈਕ ਸਿੱਧਾ ਬਾਬਾ ਜੀ 'ਤੇ ਸੀ, ਪਰ ਉਹਦੇ ਵਿੱਚ ਇੱਕ ਬੰਦੇ ਦੀ ਡੈਥ ਹੋ ਗਈ ਸੀ ਜਿਹੜੇ ਬਾਬਾ ਜੀ ਦੇ ਨਾਲ ਬੈਠੇ ਸੀ, ਅਤੇ ਉਦੋਂ ਬਾਅਦ ਐੱਫ ਆਈ ਆਰ ਰਜਿਸਟਰ ਕਰਾਈ ਸੀ ਅਤੇ ਉਹ ਥ੍ਰੈਟ ਪਰਸੈਪਸ਼ਨ ਸਾਡਾ ਚੱਲ ਰਿਹਾ ਸੀ, ਟ੍ਰਾਇਲ ਚੱਲ ਰਹੀ ਸੀ ਅਤੇ ਅਸੀਂ ਇਹ ਪਟੀਸ਼ਨ ਪਾਈ ਕਿਉਂਕਿ ਮੀਨ ਵਾਈਲ ਕਿਉਂਕਿ ਬਾਬਾ ਜੀ ਸਮਾਗਮ ਕਰਦੇ ਜਿੱਥੇ ਕਿਤੇ 2 ਲੱਖ ਆਦਮੀ ਇਕੱਠਾ ਹੁੰਦਾ, ਕਿਤੇ 1.5 ਲੱਖ ਇਕੱਠਾ ਹੁੰਦਾ ਹੈ, ਜਾਂ ਮੂਵਮੈਂਟ ਕਰਦੇ ਹੈ, ਤਾਂ ਉਹਦੇ ਲਈ ਜਿਹੜਾ ਪਹਿਲੇ ਸਾਨੂੰ ਸਿਕਿਉਰਿਟੀ ਕਵਰ ਦਿੱਤਾ ਸੀ ਉਹ ਇਹਨਾਂ ਨੇ ਕੁਛ ਘਟਾਤਾ ਸੀ, ਰਿਡਿਊਸ ਕਰਤਾ ਸੀ, ਤਾਂ ਫਿਰ ਅਸੀਂ ਸਿਕਿਉਰਿਟੀ ਦੀ ਨਹੀਂ ਪਾਈ ਸੀ, ਉਹ ਐਪਲੀਕੇਸ਼ਨ ਪੈਂਡਿੰਗ ਸੀ, ਉਹਦੇ 'ਚ ਰਿਪਲਾਈ ਫਾਈਲ ਕੀਤਾ। ਰਿਪਲਾਈ ਦੇ ਟਾਈਮ ਦੇ ਵਿੱਚ ਉਹਨਾਂ ਨੇ ਕਿਹਾ ਵੀ ਅਸੀਂ ਜਿਹੜੀ ਸਿਕਿਉਰਿਟੀ ਪਹਿਲੇ ਸੀਗੀ ਉਹ ਸਾਰੀ ਸਿਕਿਉਰਿਟੀ ਇਹਨਾਂ ਨੂੰ ਐਡੀਕੁਏਟ ਸਿਕਿਉਰਿਟੀ ਪ੍ਰੋਵਾਈਡ ਕਰਤੀ, ਤਾਂ ਅਸੀਂ ਕੋਰਟ ਨੂੰ ਫਿਰ ਇਹੀ ਦਰਖਾਸਤ ਕੀਤੀ ਵੀ ਜੋ ਐਡੀਕੁਏਟ ਸਿਕਿਉਰਿਟੀ ਪ੍ਰੋਵਾਈਡ ਕਰਤੀ ਹੈ ਤਾਂ ਮੈਟਰ ਸੋਰਟ ਆਊਟ ਹੋ ਗਈ ਅਤੇ ਅਸੀਂ ਇਹਨੂੰ ਸਾਨੂੰ ਰਿਟ ਵਿਦਡਰਾਅ ਕਰਨ ਦੀ ਪਰਮਿਸ਼ਨ ਦਿੱਤੀ। ਤੋ ਇਨ ਦਾ ਮੀਨ ਟਾਈਮ ਓਨਰੇਬਲ ਕੋਰਟ ਹੈਜ਼ ਆਲਸੋ ਟੇਕਨ ਇਟ ਏ ਲਿਟਲ ਫਰਦਰ ਆਲਸੋ ਕਿ ਜੀ ਜਿਹੜੀ ਇਹ ਸਿਕਿਉਰਿਟੀ ਆਸਪੈਕਟ ਹੈ ਦਿਸ ਇਜ਼ ਟੂ ਬੀ ਸੀਨ ਵਿਦ ਰਿਗਾਰਡ ਟੂ ਅਦਰਸ ਆਲਸੋ। ਦੱਸ ਦੇ ਕਿ ਢੰਡਰੀਆ ਵਾਲੇ ਦੇ ਕਾਫਲੇ ਤੇ ਹਮਲੇ ਤੋਂ ਬਾਅਦ ਹੀ ਰਣਜੀਤ ਸਿੰਘ ਢੰਡਰੀਆ ਵਾਲੇ ਨੂੰ ਸੁਰੱਖਿਆ ਪ੍ਰਦਾਨ ਕੀਤੀ ਗਈ ਸੀ, ਪਰ ਪਿਛਲੇ ਸਮੇਂ ਦੌਰਾਨ ਢੰਡਰੀਆ ਵਾਲੇ ਦੀ ਸੁਰੱਖਿਆ ਘਟਾਈ ਗਈ ਸੀ ਤੇ ਹੁਣ ਅਦਾਲਤ ਨੇ ਉਸ ਨੂੰ ਮੁੜ ਰਿਵਿਊ ਕਰਨ ਦੇ ਆਦੇਸ਼ ਦਿੱਤੇ ਨੇ। ਚੰਡੀਗੜ੍ਹ ਤੋਂ ਸੁਸ਼ੀਲ ਗਰਚਾ ਦੀ ਰਿਪੋਰਟ, ਡੇਲੀ ਪੋਸਟ, ਪੰਜਾਬੀ। ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ, ਭਾਰਤ ਅਤੇ ਪੰਜਾਬ ਸਰਕਾਰ ਤੋਂ ਮਾਨਤਾ ਪ੍ਰਾਪਤ। ਕਾਲ ਕਰੋ 93978 93978।